ਜੀਵਨ ਵਾਲ ਬੱਬਰੀ ਬਾਈਪਾਸ 'ਤੇ ਨਵੀਂ ਖੁੱਲ੍ਹੀ ਨਾਵਲਟੀ ਹੁੰਡਾਈ ਏਜੰਸੀ ਦਾ ਉਦਘਾਟਨ ਕੀਤਾ ਗਿਆ। ਇਹ ਉਦਘਾਟਨ ਚੀਫ ਗੈਸਟ ਵਿਕਾਸ ਜੈਨ AVM ਅਤੇ ਨਿਲੇਸ਼ ਸ਼ਾਹ ZM ਦੁਆਰਾ ਆਪਣੇ ਘਰ ਕਮਲਾਂ ਨਾਲ ਕੀਤਾ ਗਿਆ। ਇਸ ਮੌਕੇ ਉਹਨਾਂ ਨਾਲ ਜਯੰਤ ਚੰਦਰਾ ਅਤੇ ਅਨੁਰਾਗ ਪਾਂਡੇ RSM ਵੀ ਵਿਸ਼ੇਸ਼ ਤੌਰ 'ਤੇ ਹਾਜ਼ਰ ਰਹੇ। ਜ਼ਿਕਰਯੋਗ ਹੈ ਕਿ ਪਹਿਲਾਂ ਹਿੰਡਾਈ ਦੀ ਏਜੰਸੀ ਗੁਰਦਾਸਪੁਰ ਡੇਰਾ ਰੋਡ 'ਤੇ ਸਥਿਤ ਸੀ ਅਤੇ ਹੁਣ ਇਹ ਗੁਰਦਾਸਪੁਰ ਬਟਾਲਾ ਹਾਈਵੇ ਨੇੜੇ ਪਿੰਡ ਜੀਵਨਵਾਲ ਬੱਬਰੀ ਵਿਖੇ ਸ਼ਿਫਟ ਕਰ ਦਿੱਤੀ ਗਈ ਹੈ। ਇਸ ਮੌਕੇ 'ਤੇ ਹਿੰਡਾਈ ਦੇ ਡਾਇਰੈਕਟਰ ਅਮਿਤੇਸ਼ ਨੇ ਦੱਸਿਆ ਕਿ ਹਿੰਡਾਈ ਵੱਲੋਂ ਜਿੱਥੇ ਵਰਲਡ ਕਲਾਸ ਸ਼ੋਰੂਮ ਅਤੇ ਵਰਲਡ ਕਲਾਸ ਵਰਕਸ਼ਾਪ ਦੇ ਨਾਲ ਆਧੁਨਿਕ ਤਕਨੀਕ ਵਾਲੀਆਂ ਕਾਰਾਂ ਜੋ ਕਿ ਸਾਰੇ ਭਾਰਤ ਵਿੱਚ ਉਪਲਬਧ ਹੁੰਦੀਆਂ ਨੇ, ਉਹਨਾਂ ਦੇ ਮਾਡਲ ਨਾਵਲਟੀ ਹੁੰਡਾਈ ਗੁਰਦਾਸਪੁਰ ਵਿੱਚ ਵੀ ਉਪਲਬਧ ਹੋਣਗੇ। ਇਸ ਮੌਕੇ ਲੋਕਾਂ ਵਿੱਚ ਨਾਵਲਟੀ ਹੁੰਡਾਈ ਨੂੰ ਲੈ ਕੇ ਭਾਰੀ ਉਤਸ਼ਾਹ ਦੇਖਿਆ ਗਿਆ। ਇਸ ਮੌਕੇ 'ਤੇ ਜਤਿੰਦਰ ਸਿੰਘ ਸਚਦੇਵਾ MD, ਮਨਵਿੰਦਰ ਸਿੰਘ ਡਾਇਰੈਕਟਰ, ਅਮਿਤੇਸ਼ ਅਤੇ ਲਵਿਤੇਸ਼ ਡਾਇਰੈਕਟਰ, ਹਰਜੋਤ ਸਿੰਘ ਜਨਰਲ ਮੈਨੇਜਰ, ਜਤਿੰਦਰ ਸ਼ਰਮਾ ਬ੍ਰਾਂਚ ਮੈਨੇਜਰ, ਗੁਰਵਿੰਦਰ ਸਿੰਘ ਸਰਵਿਸ ਮੈਨੇਜਰ ਤੋਂ ਇਲਾਵਾ ਹਰਮੀਤ, ਕੁਲਜੀਤ, ਕੁਲਵਿੰਦਰ, ਮਨਦੀਪ, ਰਿਸ਼ੀ, ਗੌਰਵ ਅਤੇ ਵਰਿੰਦਰ ਆਦਿ ਹਾਜ਼ਰ ਸਨ। ADP ਅਸਿਸਟੈਂਟ ਵਾਈਸ ਪ੍ਰੈਜ਼ੀਡੈਂਟ ਹੁੰਡਾਈ ਮੋਟਰ ਇੰਡੀਆ ਲਿਮਿਟਿਡ, ਅਸਿਸਟੈਂਟ ਵਾਈਸ ਪ੍ਰੈਜ਼ੀਡੈਂਟ ਹੁੰਡਾਈ ਮੋਟਰ ਇੰਡੀਆ ਲਿਮਿਟਿਡ, ਐਂਡ ਨਾਲ ਉਹਨਾਂ ਦੇ ਸੀਗੇ ਜੀ ਮਿਸਟਰ ਨਿਲੇਸ਼ ਸ਼ਾਹ। ਸਾਡੀ ਇਨੋਗਰੇਸ਼ਨ ਵਾਸਤੇ ਜਿਹੜੀ ਅਸੀਂ ਫੈਸਿਲਿਟੀ ਬਣਾਈ ਹੈ, ਸਾਡਾ ਟੋਟਲ ਏਰੀਆ 30,000 square feet ਏਰੀਆ ਹੈ ਐਂਡ ਮੋਸਟ ਮਾਡਰਨ ਫੈਸਿਲਿਟੀ ਹੈ ਜੀ ਹੁੰਡਾਈ ਦੀ, ਜਿਹੜੀ ਕਿ ਹੁੰਡਾਈ ਦੇ ਬਿਲਕੁਲ ਲੇਟੈਸਟ ਨੋਰਮ ਦੇ ਹਿਸਾਬ ਨਾਲ ਬਣੀ ਹੈ, ਜਿਹਨੂੰ ਅਸੀਂ ਕਹਿੰਦੇ ਨੇ GDSI ਨੋਰਮ, ਗਲੋਬਲ ਨੋਰਮਸ, GD ਗਲੋਬਲ ਨੋਰਮਸ ਤੁਸੀਂ ਲਿਖ ਲਓ ਜੀ ਹੁੰਡਾਈ ਦੇ ਗਲੋਬਲ ਨੋਰਮਸ ਦੇ ਮੁਤਾਬਿਕ। ਔਰ ਇਹ ਜਿਹੜੀ ਫੈਸਿਲਿਟੀ ਹੈਗੀ ਤੁਸੀਂ ਆਲ ਓਵਰ ਵਰਲਡ ਕਿਸੇ ਵੀ ਹੁੰਡਾਈ ਦੀ ਫੈਸਿਲਿਟੀ 'ਚ ਚਲੇ ਜਾਓਗੇ, ਹੁੰਡਾਈ ਦੇ ਕਿਸੇ ਵੀ ਸੈਂਟਰ ਚਲੇ ਜਾਓਗੇ, ਕਿਸੇ ਵੀ ਡੀਲਰਸ਼ਿਪ ਚਲੇ ਜਾਓਗੇ, ਇਹ ਫੈਸਿਲਿਟੀ ਬਿਲਕੁਲ ਉਸਦੇ ਪਾਰ ਹੈਗੀ, ਬਿਲਕੁਲ ਉਸਦੇ ਪੈਰਲਲ ਹੈਗੀ ਹੈ ਜੀ। ਅਤੇ ਇਸ ਫੈਸਿਲਿਟੀ ਦੇ ਨਾਲ ਟੋਟਲ ਏਰੀਆ ਜਿਹੜਾ ਅਲਟਰਾ ਮਾਡਰਨ ਸਰਵਿਸ, ਦ ਬੈਸਟ ਸਰਵਿਸ ਆਫ ਹੁੰਡਾਈ ਆਲ ਓਵਰ ਇੰਡੀਆ ਜਿਹੜਾ ਹੈਗੀ ਹੈ, ਉਹ ਸਰਵਿਸ ਅਸੀਂ ਗੁਰਦਾਸਪੁਰ ਦੇ ਕਸਟਮਰਸ ਨੂੰ ਅਤੇ ਆਸ ਪਾਸ ਦੇ ਕਸਟਮਰਸ ਨੂੰ ਅਸੀਂ ਦੇਵਾਂਗੇ, ਜਿਹੜੀ ਕਿ ਫੈਸਿਲਿਟੀ ਕਿਸੇ ਵੀ ਹੋਰ ਕਾਰ ਡੀਲਰ ਕੋਲ, ਕਿਸੇ ਵੀ ਹੋਰ ਕਾਰ ਕੰਪਨੀ ਕੋਲ ਗੁਰਦਾਸਪੁਰ ਦੇ ਰੀਜਨ ਵਿੱਚ ਨਹੀਂ ਹੈਗੀ ਹੈ। ਸਰ ਦੀਵਾਲੀ ਦੇ ਉੱਤੇ ਦੇਖੋ ਜੀ ਕੰਪਨੀ ਬਹੁਤ ਅੱਛੀ ਅੱਛੀ ਆਫਰ ਦੇ ਰਹੀ ਹੈ ਇਸ ਮਹੀਨੇ ਗੱਡੀਆਂ ਦੇ ਉੱਤੇ, ਜਿਹੜੀ ਸਾਡੇ ਬਹੁਤ ਪਾਪੂਲਰ ਸੈਲਿੰਗ ਮਾਡਲ ਹੈ ਜੀ ਇਓਨ, ਗ੍ਰੈਂਡ ਆਈਟਨ ਅਤੇ ਐਕਸੈਂਟ, ਉਹਨਾਂ ਉੱਤੇ ਕੁੱਲ ਮਿਲਾ ਕੇ ਤਕਰੀਬਨ 1,00,000 rupees ਤੱਕ ਦੀ ਸੇਵਿੰਗ ਦੀ ਆਫਰ ਹੈ ਕੰਪਨੀ ਆਪਣੇ ਕਸਟਮਰ ਨੂੰ ਦੇ ਰਹੀ ਹੈ, ਪਲੱਸ ਕੁਛ ਆਫਰ ਅਸੀਂ ਐਜ਼ ਅ ਡੀਲਰ ਕਸਟਮਰ ਨੂੰ ਦੇ ਰਹੇ ਹਾਂ ਜਿਹੜੀ ਕਿ ਅਸੀਂ ਨਹੀਂ ਐਡ ਆਨ ਕੀਤੀ ਹੈ। ਅਪਾਰਟ ਫਰੋਮ ਦੈਟ ਜੀ ਇਸ ਫੈਸਿਲਿਟੀ ਦੇ ਨਾਲ ਕਸਟਮਰ ਨੂੰ ਤਾਂ ਬਹੁਤ ਜ਼ਿਆਦਾ ਫਾਇਦਾ ਹੈ ਹੀ ਹੈ ਕਿ ਕਸਟਮਰ ਦੀ ਬੈਸਟ ਸਰਵਿਸ ਉਹਨੂੰ ਉਹਦੇ ਡੋਰ ਸਟੈਪ 'ਤੇ ਮਿਲ ਰਹੀ ਹੈ, ਔਰ ਇਹਦੀ ਵੀ ਅਸੀਂ ਤੁਹਾਨੂੰ ਅਸ਼ੋਰੈਂਸ ਕਰ ਸਕਦੇ ਹਾਂ ਕਿ ਜਿਹੋ ਜਿਹੀ ਸਰਵਿਸ ਸਟੇਸ਼ਨ ਅਸੀਂ ਇਹੋ ਇਸ ਤਰ੍ਹਾਂ ਬਣਾਇਆ ਹੈ, ਇਹੋ ਜਿਹਾ ਸਰਵਿਸ ਸਟੇਸ਼ਨ ਤੁਹਾਨੂੰ ਗੁਰਦਾਸਪੁਰ ਤੋਂ ਅੱਗੇ ਸ਼੍ਰੀਨਗਰ ਤੱਕ ਕਿਧਰੇ ਨਹੀਂ ਮਿਲੇਗਾ। ਨਹੀਂ ਅੰਮ੍ਰਿਤਸਰ ਹੈਗੇ ਪਠਾਨਕੋਟ ਮਿਲੇਗਾ ਨਾ ਈਵਨ ਜੰਮੂ ਵੀ ਕਿਸੇ ਡੀਲਰ ਕੋਲ ਨਹੀਂ ਮਿਲੇਗਾ ਸੈਟਅਪ।
ਟੋਟਲ ਇੱਥੇ ਜੀ ਸਾਡੇ ਕੋਲ 100 ਬੰਦੇ ਦਾ ਸਟਾਫ ਹੈ ਜੀ ਬੰਦਾ ਜਿਹੜੀ ਕਿ ਅਸੀਂ ਅੱਜ 5 ਕਲਾਸ ਡਿਲੀਵਰ ਕੀਤੀ ਹੈ ਤੇ ਪਹਿਲੇ ਜਿਹੜਾ ਵੀ ਚਾਬੀ ਅਸੀਂ ਹੁੰਡਾਈ ਮੋਟਰ ਇੰਡੀਆ ਦੇ ਜਿਹੜੇ ਅਸੀਂ AVPM ਮਿਸਟਰ ਵਿਕਾਸ ਹੈ ਵਿਕਾਸ ਜੈਨ ਜੀ ਉਹਨਾਂ ਦੇ ਰੂਪ ਨੇ ਕਰਵਾਈ ਜਗਜੀਤ ਸਿੰਘ ਸਤਵਿੰਦਰ ਸਿੰਘ ਦਿਵਿਆ ਪੰਜਾਬ ਟੀਵੀ ਗੁਰਦਾਸਪੁਰ